ਢੇਰੀ ਓਏ ਆਹ ਕੀ ਸਿਸਟਮ। ਦਵਾਈਆਂ ਦਵਾਈਆਂ ਟੀਕੇ ਟੂਕੇ ਸਾਰਾ ਕੁਛ ਰਿਕਾਰਡ ਹੁੰਦਾ ਇਹਨਾਂ ਦਾ। ਆਹ ਦੇਖ ਲਓ ਇੱਧਰ ਗੋਹਾ ਕਰਿਆ ਪਿਆ, ਖੁਰਲੀ ਵੀ ਬਣਾਈ ਹੋਈ ਆ। ਟਰਾਲੀ ਦੇਖ ਲਓ ਇਹਨਾਂ ਦੀ ਕਿਵੇਂ ਦੀ ਹੁੰਦੀ ਹੈਗੀ। ਕੰਬਾਈਨ ਹੁਣ ਖੜਾ ਰਖੀ ਹੈ, ਕਣਕ ਵੜਤੀ ਆ, ਸਾਰਾ ਕੰਮ ਨਿਬੜ ਗਿਆ ਇਹਨਾਂ ਦਾ। ਮੈਸੀ ਆ ਰਿਹਾ ਦੇਖੋ, ਕਟਰਵਾਲ ਰੱਖੀ ਹੈ ਨਾ, ਨਿਊਜ਼ੀਲੈਂਡ ਦੀ ਹੈਗੀ TX 62। ਇੱਕ ਫਾਰਮ 'ਚੋਂ ਕਣਕ ਵੱਢ ਕੇ ਆਈ ਹੋਣੀ, ਹੁਣ ਅਗਲੇ ਫਾਰਮ 'ਚ ਜਾ ਰਹੀ ਹੈ। ਹਾਂਜੀ ਵੈਲਕਮ ਬੈਕ ਟੂ ਸੁਖਚੈਨ ਐਕਸਪਲੋਰਰ। ਕਿੱਦਾਂ ਠੀਕ ਠਾਕ ਹੋ? ਅੱਜ ਮੈਂ ਆਇਆ ਸੀਗਾ ਕੋਈ ਫਾਰਮ 'ਤੇ ਜਿੱਥੋਂ ਆਪਾਂ ਲਵਾਂਗੇ ਫਰੈਸ਼ ਮਿਲਕ, ਮਤਲਬ ਕਿ ਰਾਓ ਮਿਲਕ ਮਿਲਦਾ ਗਾ। ਉੱਥੋਂ ਆਪਾਂ ਦੁੱਧ ਮਸ਼ੀਨਾਂ ਲੱਗੀਆਂ ਹੁੰਦੀਆਂ ਨੇ, ਤਾਂ ਦੁੱਧ ਆਪਾਂ ਬੋਤਲਾਂ 'ਚ ਪਾ ਕੇ ਲੈ ਕੇ ਜਾ ਸਕਦੇ ਹਾਂ। ਜਿੰਨਾ ਦੁੱਧ ਲੈਣਾ ਉਹਦੇ ਹਿਸਾਬ ਨਾਲ ਆਪਾਂ ਪੈਸੇ ਪੇ ਕਰ ਸਕਦੇ ਹਾਂ। ਅਤੇ ਨਾਲ ਹੀ ਇੱਧਰ ਇਹਨਾਂ ਦੇ ਫਾਰਮ ਹੁੰਦੇ ਆਗੇ ਪਿੱਛੇ, ਵੈਸੇ ਇੱਧਰ ਨਹੀਂ ਹੈਗੀਆਂ ਗਾਵਾਂ, ਪਰ ਵਾਲੀ ਸਾਈਡ ਹੈ, ਤੁਹਾਨੂੰ ਦਿਖਾਵਾਂਗੇ ਆਪਾਂ। ਅਤੇ ਉੱਥੋਂ ਮਤਲਬ ਕਿ ਉਹ ਚਾਰਾ ਚੂਰਾ ਚਰਦੀਆਂ ਨੇਗੀਆਂ, ਜਿਹੜੇ ਹੁੰਦਾ ਉਹਨਾਂ ਦਾ ਹੈ ਨਾ ਫਾਰਮ ਵੱਡਾ ਸਾਰਾ ਹੁੰਦਾ, ਕਾਫੀ ਬਣਾਇਆ ਹੋਇਆ। ਅਤੇ ਬਾਕੀ ਮੈਂ ਤੁਹਾਨੂੰ ਇੱਧਰੋਂ ਦਿਖਾ ਦੇਣਾ। ਇੱਧਰ ਜਾ ਕੇ ਅੱਗੇ ਇਹਨਾਂ ਦਾ ਮਤਲਬ ਕਿ ਜਿੱਥੇ ਸ਼ੈੱਡ ਪਾਇਆ ਹੋਇਆ, ਜਿੱਥੇ ਗਾਵਾਂ ਬੰਨੀਆਂ ਹੋਈਆਂ ਨੇ, ਉਹ ਏਰੀਆ ਆ ਜਾਂਦਾ। ਸਾਹਮਣੇ ਟਰੈਕਟਰ ਵਗੈਰਾ ਖੜ੍ਹਾ ਹੈਗਾ ਇੱਧਰ, ਤੁਸੀਂ ਦੇਖ ਸਕਦੇ ਹੋ ਇੱਧਰ, ਕਿਉਂਕਿ ਉਹ ਹੈਗਾ ਪ੍ਰਾਈਵੇਟ ਏਰੀਆ, ਆਪਾਂ ਉੱਧਰ ਜਾ ਨਹੀਂ ਸਕਦੇ ਹੈਗੇ। ਵੈਸੇ ਹੁਣ ਮੈਂ ਤੁਹਾਨੂੰ ਲੈ ਕੇ ਜਾਂਦਾ ਅੱਗੇ ਜਿੱਥੋਂ ਮਿਲਦਾ ਗਾ ਦੁੱਧ। ਆਹ ਨੇ ਉਹ ਮਸ਼ੀਨਾਂ ਲੱਗੀਆਂ ਹੋਈਆਂ ਇਹਨਾਂ ਨੇ, ਵੈਸੇ ਨਾ ਇੱਦਾਂ ਤਿਆਰ ਕਰਿਆ ਹੋਇਆ, ਮਤਲਬ ਸਾਈਡ 'ਤੇ ਬਣਾਇਆ ਹੋਇਆ ਹੈਗਾ। ਇਹ ਫਾਰਮ 'ਚ ਐਂਟਰੈਂਸ ਅਲੱਗ ਤੋਂ ਹੈਗੀ, ਤਾਂ ਕਰਕੇ ਇਹਨਾਂ ਨੇ ਸਾਈਡ ਦੀ ਰੱਖਤਾ ਵੀ ਲੋਕ ਆਉਂਦੇ ਨੇ ਹੈ ਨਾ, ਆ ਕੇ ਇੱਥੇ ਆਪਣਾ ਪਾਰਕਿੰਗ ਹੈਗੀ ਕਿਤੇ, ਇੱਥੇ ਗੱਡੀ ਪਾਰਕ ਕਰਕੇ ਇੱਥੋਂ ਦੁੱਧ ਲੈ ਕੇ ਜਾ ਸਕਦੇ। ਲਿਖ ਕੇ ਵੀ ਲਾਇਆ ਹੋਇਆ ਰਾਓ ਮਿਲਕ। ਅਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਅੰਦਰ ਜਾ ਕੇ ਹੈ ਨਾ ਕਿਵੇਂ ਦਾ ਗਾ ਇਹ। ਅਤੇ ਐਵੇਂ ਦੀਆਂ ਮਸ਼ੀਨਾਂ ਲਾਈਆਂ ਹੋਈਆਂ ਨੇ ਸਾਰੀਆਂ, ਦੇਖ ਲਓ ਹੈ ਨਾ। ਆ ਇਹਨਾਂ ਦਾ ਆਪਣਾ ਡੈਰੀ ਦਾ ਨਾਮ ਲਿਖਿਆ ਹੋਇਆ, ਅਤੇ ਥੱਲੇ ਇੰਸਟਰਕਸ਼ਨਸ ਦਿੱਤੀਆਂ ਹੋਈਆਂ ਨੇ ਕਿਵੇਂ ਚੱਲਦੀ ਹੈ ਕਿਵੇਂ ਨਹੀਂ। ਅਤੇ ਪੈਸੇ ਨੇ ਜਿਹੜੇ ਉਹ ਆਪਾਂ ਫੋਨ ਨਾਲ ਕਾਰਡ ਨਾਲ ਪੇਮੈਂਟ ਕਰ ਸਕਦੇ ਹਾਂ ਹੈ ਨਾ। ਅਤੇ ਇੱਦਾਂ ਦਾ ਟਾਈਪ ਸਿਸਟਮ। ਬਾਕੀ ਇੱਥੇ ਸਕਰੀਨ ਲੱਗੀ ਹੈ, ਸਾਰਾ ਕੁਛ ਸ਼ੋ ਹੁੰਦਾ। ਇੱਥੇ ਲੱਗਦੀ ਆ ਬੋਟਲ ਹੈ ਨਾ, ਦੇਖੀਏ ਕਿੱਥੇ ਪਈਆਂ ਨੇ ਬੋਤਲ ਇਹਨਾਂ ਦੀਆਂ। ਬੋਤਲਾਂ ਆਹ ਪਈਆਂ ਨੇਗੀਆਂ ਉੱਪਰ, ਅਤੇ ਇਹਦਾ ਇਹਨਾਂ ਨੇ ਸਾਰਾ ਕੁਛ ਲਿਖ ਕੇ ਲਾਇਆ। ਚੀਜ਼ ਵੀ ਮਿਲਦੀ ਹੈ ਇੱਥੋਂ, ਜੇ ਆਪਾਂ ਨੇ ਚੀਜ਼ ਲੈਣੀ ਹੈਗੀ ਹੈ ਨਾ, ਅਤੇ ਆਪਾਂ ਫਰੈਸ਼ ਚੀਜ਼ ਵੀ ਲੈ ਕੇ ਜਾ ਸਕਦੇ ਹਾਂ। ਹਨੀ ਵੀ ਪਿਆ ਗਾ ਜੇ ਆਪਾਂ ਨੇ ਸ਼ਹਿਦ ਲੈਣਾ ਹੈ ਨਾ। ਕਾਫੀ ਸਾਰੀਆਂ ਚੀਜ਼ਾਂ ਨੇਗੀਆਂ। ਆਹ ਕੱਚ ਦੀਆਂ ਬੋਟਲਾਂ ਪਈਆਂ ਨੇਗੀਆਂ, ਅਤੇ ਬੋਟਲ ਦੇ ਹਿਸਾਬ ਨਾਲ ਹੀ ਰੇਟ ਆ ਬਈ। ਜਿਵੇਂ ਆਹ ਤੁਸੀਂ ਦੇਖ ਲਓ, ਇਹ ਹੈਗੀ ਆਪਣਾ 2.5 ਪਾਉਂਡ ਦੀ ਆ ਬੋਟਲ ਹੈ ਨਾ। ਆਹ 2.5 ਪਾਉਂਡ ਦੀ ਹੈਗੀ, ਲਿਖ ਕੇ ਵੀ ਲਾਇਆ ਹੋਇਆ ਲੋਕਲ ਹਨੀ, ਮਤਲਬ ਸਾਰਾ ਡਿਟੇਲ ਦਿੱਤੀ ਹੋਈ ਆ। ਅਤੇ ਇਹਦਾ ਵੀ ਆਪਾਂ ਕਾਰਡ ਨਾਲ ਪੇਮੈਂਟ ਕਰ ਸਕਦੇ ਹਾਂਗੇ। ਇਹ ਬਾਈ ਇਹਨਾਂ ਨੇ ਲਾਇਆ ਹੋਇਆ ਬੋਟਲ ਦੇ ਅਲੱਗ ਪੈਸੇ ਦੇਣੇ ਪੈਣੇ ਆਪਾਂ ਨੂੰ। ਜਿਵੇਂ ਉੱਪਰ ਪਲਾਸਟਿਕ ਦੀ ਬੋਟਲ ਉਹਦਾ 30 ਪੈਂਸ ਹੈਗਾ, ਇਹਦਾ ਰੇਟ ਹੈਗਾ 30 ਪੈਂਸ ਹਨ। ਅਤੇ ਥੱਲੇ ਕੱਚ ਦੀਆਂ ਬੋਟਲ ਨੇ, ਉਹਦਾ ਅਲੱਗ ਰੇਟ ਹੈਗਾ। ਅਤੇ ਉਹਦੇ ਹਿਸਾਬ ਨਾਲ ਬੋਟਲ ਦੇ ਪੇ ਕਰਾਂਗੇ। ਬੋਟਲ ਦੇ ਪੇ ਕਰਨ ਤੋਂ ਬਾਅਦ ਫਿਰ ਜਿਹੜੀ ਆ ਮਸ਼ੀਨ ਲੱਗੀ ਆ, ਮਸ਼ੀਨ 'ਚ ਆਪਾਂ ਇੱਥੇ ਰੱਖ ਕੇ ਬੋਟਲ ਲੈਣਾ, ਅੱਗੇ ਫਿਰ ਦੁੱਧ ਦਾ ਆਪਾਂ ਪੇ ਕਰਾਂਗੇ। ਮਤਲਬ 1 ਲੀਟਰ ਲੈਣਾ, 1 ਲੀਟਰ ਦੇ ਜਿੰਨੇ ਵੀ ਪੈਸੇ ਹੋਏ ਨਾ ਉਸ ਹਿਸਾਬ ਨਾਲ ਹੋਊਗਾ। ਉਹ ਬੋਤਲ ਦੇ ਨਾ ਮੈਂ ਪੈਸੇ ਪੇ ਕਰਤੇ, ਉਹ ਜਿਹੜੀ 30 ਪੈਂਸ ਦੀ ਹੈਗੀ। ਥੈਂਕ ਯੂ, ਯੂ ਪੇਡ। ਅਤੇ ਹੁਣ ਆਹ ਮਸ਼ੀਨ ਚੱਲ ਪਈ ਉੱਪਰ, ਇੱਦਾਂ ਵੈਂਡਿੰਗ ਮਸ਼ੀਨ ਹੁੰਦੀ ਆ। ਹੁਣ ਇਹਨੇ ਬੋਟਲ ਚੱਕ ਲਿਆਉਣੀ ਹੈਗੀ ਉੱਪਰੋਂ, ਜਿਹੜੀ ਮੈਂ ਮਤਲਬ ਕਿ ਸਿਲੈਕਟ ਕਰੀ ਸੀ, ਜਿਹਦੇ ਪੈਸੇ ਉਹ ਕਰੇ ਸੀਗੇ। ਆ ਗਈ ਬੋਤਲ ਐਵੇਂ ਹੈ ਨਾ ਥੱਲੇ। ਹੁਣ ਇਹਨੇ ਆ ਜਾਣਾ ਥੱਲੇ। ਸਿਸਟਮ ਬੜਾ ਵਧੀਆ ਯਾਰ, ਘੈਂਟ ਆ ਸਿਸਟਮ ਹੈ ਨਾ। ਵੈਸੇ ਦੁੱਧ ਵਾਲਾ ਇਹ ਫਰੈਸ਼ ਦੁੱਧ ਜੇ ਆਪਾਂ ਨੇ ਲੈਣਾ ਹੋਵੇ ਤਾਂ ਇੱਥੋਂ ਲੈ ਸਕਦੇ ਐਵੇਂ। ਆ ਜਾ ਆ ਜਾ ਆ ਜਾ ਆ ਜਾ, ਆ ਗਈ ਬੋਤਲ ਆਪਣੀ। ਅਤੇ ਐਵੇਂ ਆਗਾ ਹੈ ਨਾ। ਅਤੇ ਹੁਣ ਆਪਾਂ ਇਹਦਾ ਢੱਕਣ ਖੋਲ੍ਹ ਕੇ ਇਹਨੂੰ ਫਿੱਟ ਕਰ ਦਾਂਗੇ। ਵੈਸੇ ਤਾਂ ਲਿਖ ਕੇ ਵੀ ਲਾਇਆ ਇਹਨਾਂ ਨੇ ਕਿ ਫਰਿੱਜ 'ਚ ਰੱਖੋ ਹੈ ਨਾ, 4 ਡਿਗਰੀ ਦਾ ਟੈਂਪਰੇਚਰ ਹੋਵੇ ਘੱਟੋ ਘੱਟ, ਅਤੇ 4 ਦਿਨਾਂ ਦੇ ਵਿੱਚ ਪੀ ਲਓ। ਅਤੇ ਇਹ ਹੈ ਨਾ ਇਹਨਾਂ ਨੇ ਦੁੱਧ ਆ ਜਿਹੜਾ ਇਹ ਹੀਟ ਨਹੀਂ ਕੀਤਾ ਹੋਇਆ ਪਹਿਲਾਂ, ਤਾਂ ਕਰਕੇ ਮਤਲਬ ਕਿ ਬੈਕਟੀਰੀਆ ਵਗੈਰਾ ਹੁੰਦੇ ਆਗੇ, ਉਹ ਫਿਰ ਆਪਾਂ ਨੂੰ ਘਰੇ ਲਿਜਾ ਕੇ ਕਰਨਾ ਪੈਂਦਾ ਹੁੰਦਾ ਗਾ ਇਹ। ਚਲੋ ਜੀ, ਬੋਤਲ ਦਾ ਢੱਕਣ ਆਪਾਂ ਖੋਲ੍ਹ ਲਿਆ। ਹੁਣ ਰੱਖੀਏ ਇਹਦੇ 'ਚ ਹੈ ਨਾ, ਲਾਈਏ ਬੋਤਲ ਨੂੰ ਟਿਕਾਣੇ 'ਤੇ। ਸਹੀ ਆ, ਫਿੱਟ ਜਿਹਾ ਤਾਂ ਲੱਗ ਹੀ ਰਿਹਾ ਮੈਨੂੰ। ਵੈਸੇ ਕਈ ਵਾਰ ਬਾਹਰ ਬੂਰ ਨਾ ਡੁੱਲ ਜਾਏ, ਕਿਉਂਕਿ ਮੇਰੇ ਕੋਲ ਨਾ ਕੋਈ ਕੱਪੜਾ ਵੀ ਨਹੀਂ ਹੈਗਾ ਗੱਡੀ 'ਚ, ਫਿਰ ਖ਼ਰਾਬ ਹੋਊਗਾ ਕੰਮ, ਨਹੀਂ ਤਾਂ ਹੈ ਨਾ। ਹੁਣ ਆਪਾਂ ਕਰਦੇ ਹਾਂ ਇੱਧਰੋਂ ਸਿਲੈਕਟ ਹੈ ਨਾ, ਸਾਰਾ ਹੋ ਗਿਆ। ਹੁਣ ਇਹ 'ਚ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਹੈਗਾ। ਹੁਣ ਆਪਣੀ ਇਹ ਬੋਤਲ ਹੈਗੀ 2 ਲੀਟਰ ਦੀ ਆ। 2 ਲੀਟਰ ਹੈਗਾ 4 ਪਾਉਂਡ ਦਾ ਦੁੱਧ ਆ। 1 ਲੀਟਰ ਹੈਗਾ 2 ਪਾਉਂਡ ਦਾ। ਅੱਧਾ ਲੀਟਰ ਹੈਗਾ 1 ਪਾਉਂਡ ਦਾ। ਮਤਲਬ ਕਿ ਜੇ ਆਪਾਂ ਇੰਡੀਆ ਪੈਸਿਆਂ ਦੀ ਗੱਲ ਕਰੀਏ, ਇੰਡੀਅਨ ਕਰੰਸੀ ਦੇ ਵਿੱਚ, ਤਾਂ ਮੇਰੇ ਖਿਆਲ 130 ਰੁਪਏ ਦਾ ਅੱਧਾ ਲੀਟਰ ਦੁੱਧ ਹੈਗਾ ਹੈ ਨਾ। ਤਾਂ ਤੁਸੀਂ ਦੇਖ ਲਓ, ਮਤਲਬ 260 ਰੁਪਏ ਦਾ ਦੁੱਧ ਹੋਊਗਾ ਜਿਹੜਾ 1 ਲੀਟਰ ਹੈਗਾ। ਤਾਂ ਆਪਾਂ ਨੇ 2 ਲੀਟਰ ਦੁੱਧ ਲੈਣਾ। ਇਹ ਸਿਲੈਕਟ ਕਰ ਲਿਆ ਆਪਾਂ ਨੇ 4 ਪਾਉਂਡ ਦਾ। ਮਤਲਬ ਕਿ ਸਿੱਧਾ ਹਿਸਾਬ ਲਾਈਏ ਤਾਂ ਆਪਾਂ 500 ਤੋਂ ਉੱਪਰ ਹੋ ਗਿਆ ਹੋਣਾ। ਐਡ ਟੂ ਬਾਸਕਿਟ ਪਲੀਜ਼ ਵੇਟ। ਮਾਹੌਲ ਵੀ ਪੂਰਾ ਵਧੀਆ ਯਾਰ ਇੱਧਰੋਂ ਦੇਖੋ, ਅੱਜ ਮੌਸਮ ਵੀ ਪੂਰਾ ਸਾਫ਼ ਹੈਗਾ, ਥੋੜ੍ਹਾ ਬੱਦਲ ਜੇ ਹੋ ਰਹੇ ਆ ਉੱਦਾਂ। ਪ੍ਰੋਸੀਡ ਟੂ ਪੇਮੈਂਟ ਮੰਗ ਰਿਹਾ 4 ਪਾਉਂਡ। ਪੇਮੈਂਟ ਹੋ ਗਈ ਆ ਨਾ। 2 ਲੀਟਰ ਦੁੱਧ ਦੇ ਲਈ ਆਪਾਂ ਕਰ ਦਿੰਦੇ ਹਾਂ ਵੈਂਡ। ਅਤੇ ਆ ਗਿਆ ਦੁੱਧ, ਉਹ ਬਿਲਕੁਲ ਸਹੀ ਟਿਕਾਣੇ 'ਤੇ ਟਿਕੀ ਆ ਬੋਤਲ। ਜੇ ਕਿਤੇ ਮਾੜੀ ਮੋਟੀ ਇੱਧਰ ਉੱਧਰ ਹੁੰਦੀ ਨਾ, ਦੁੱਧ ਗਿਆ ਸੀ ਆਪਣਾ, ਸਾਈਡ 'ਤੇ ਡੁੱਲ ਜਾਂਦਾ ਸਾਰਾ ਦੁੱਧ। ਦੇਖੋ ਬਾਈ ਸਿਸਟਮ, ਇਹ ਆ ਬਈ ਗੋਰਿਆਂ ਦੀਆਂ ਵੈਂਡਿੰਗ ਮਸ਼ੀਨ ਹੈ ਨਾ, ਬੜੀ ਘੈਂਟ ਆ ਯਾਰ। ਆਹ ਡੈਰੀ ਦਾ ਨਾਮ ਆ ਕਿੰਗਸ ਕੋਟ ਡੈਰੀ। ਉੱਪਰ ਪੱਖੇ ਪੁੱਖੇ ਵੀ ਲਾਏ ਹੋਏ ਇਹਨਾਂ ਨੇ ਹੈ ਨਾ।
ਆ ਇਹਨਾਂ ਨੇ ਸਾਈਡ ਤੇ ਲਾਇਆ ਹੋਇਆ। ਇੱਧਰ ਆਪਣਾ ਸਾਰਾ ਵੀ ਰਿਵਿਊ ਦਿਓ। ਬਾਕੀ ਦੁੱਧ ਆਪਣਾ ਪੈ ਰਿਹਾ ਬੋਟਲ ਦੇ ਵਿੱਚ 2 ਲੀਟਰ ਦੁੱਧ। ਐਵੇਂ ਹੈ ਇੱਥੇ ਡੈਰੀਆਂ ਦਾ ਕੰਮ। ਇੰਡੀਆ ਨਾਲੋਂ ਦੇਖ ਲਓ ਕਿੰਨੀ ਜ਼ਿਆਦਾ ਡਿਫਰੈਂਟ ਨੇ ਹੈ ਨਾ। ਓਪਨ ਡੈਰੀ ਹੁੰਦੀ ਆ, ਖੁੱਲੀ ਕੋਈ ਮਰਜ਼ੀ ਆ ਕੇ ਦੁੱਧ ਢੇਰੀ ਹੋਏ। ਆਹ ਕੀ ਸਿਸਟਮ ਕਰਤਾ ਯਾਰ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ। ਕਿ ਮੈਂ ਬੋਤਲ ਰੱਖੀ ਸੀ ਪੂਰੀ ਪਰਫੈਕਟ ਤਰੀਕੇ ਨਾਲ ਟਿਕਾ ਕੇ, ਫਿਰ ਵੀ ਦੁੱਧ ਕਾਫੀ ਬਾਹਰੇ ਨਿਕਲ ਗਿਆ। ਮੇਰੇ ਖਿਆਲ ਨਾਲ ਨਾ ਸ਼ਾਇਦ 2 ਲੀਟਰ ਤੋਂ ਵੱਧ ਹੀ ਹੋਣਾ ਦੁੱਧ। ਹੁਣ ਯਾਰ ਗੱਡੀ 'ਚ ਕੱਪੜਾ ਲੈ ਕੇ ਆਉਣਾ ਜੇ ਕੋਈ ਹੋਊਗਾ। ਮੇਰੇ ਖਿਆਲ ਟਿਸ਼ੂ ਹੋਣੇ ਆ ਸ਼ਾਇਦ। ਐਵੇਂ ਆ ਸਿਸਟਮ ਦੇਖ ਲਓ। ਗੋਰਿਆਂ ਦਾ ਦੁੱਧ ਜਿੰਨਾ ਲਿਆ ਨਾ ਆਪਾਂ ਨੇ ਉਹਦੇ ਨਾਲ ਵੱਧ ਹੀ ਪਾ ਕੇ ਦਿੱਤਾ। ਇਹ ਨਹੀਂ ਆ ਕਿ ਘੱਟ ਹੋਊਗਾ। ਓਹੋ, ਆ ਪਹਿਲੀ ਰੱਖ ਰੱਖਿਆ ਇਹਨਾਂ ਨੇ ਯਾਰ। ਇੱਧਰ ਮੈਂ ਉਹੀ ਟਿਸ਼ੂ ਲਿਆ ਆ ਗੱਡੀ 'ਚੋਂ। ਮਤਲਬ ਕਿ ਇਹ ਇਹਨਾਂ ਨੇ ਪਹਿਲੀ ਰੱਖਿਆ ਹੋਇਆ ਪੱਕਾ ਇੰਤਜ਼ਾਮ ਕਰਕੇ। ਦੁੱਧ ਸਾਡਾ ਐਕਸਟਰਾ ਹੀ ਹੋਊਗਾ, ਤਾਂ ਕਰਕੇ ਟਿਸ਼ੂ ਸਾਈਡ 'ਤੇ ਰੱਖਿਆ। ਜੇ ਦੁੱਧ ਵੱਧ ਗਿਆ ਬੋਤਲ ਆਲੇ ਦੁਆਲੇ ਮਤਲਬ ਕਿ ਲਿਬੜ ਗਈ ਤਾਂ ਆਪਾਂ ਨੇ ਸਾਫ਼ ਕਰ ਲੈਣਾ। ਇਹ ਨਹੀਂ ਗੱਲ ਸਮਝ ਲੱਗੀ ਕਿ ਜਿਹਨਾਂ ਨੂੰ ਪਤਾ ਤਾਂ ਇਹ ਮਸ਼ੀਨ ਦੇ ਵਿੱਚ ਦੁੱਧ ਇੰਨਾ ਐਕਸਟਰਾ ਦਿੰਦੇ ਕਿਉਂ ਆਂਗੇ ਹੈ ਨਾ। ਚੱਲ ਆਪਾਂ ਬੋਤਲ ਕੱਢ ਲਈਏ ਬਾਹਰ। ਹੁਣ ਵੈਸੇ ਨਾ ਜਿਹੜਾ ਦੁੱਧ ਐਕਸਟਰਾ ਹੁੰਦਾ ਉਹ ਸਾਰਾ ਥੱਲੇ ਚੱਲ ਜੂਗਾ ਹੁਣ ਵਾਪਸ। ਇੱਦਾਂ ਸਿਸਟਮ ਆ ਗਈ। ਦੁਬਾਰਾ ਫੇਰ ਚੱਲ ਪਈ। ਜਿੰਨਾ ਦੁੱਧ 'ਚੋਂ ਕੱਢ ਲਿਆ ਦੇਖੋ ਹੁਣ ਸਾਫ਼ ਵੀ ਹੋ ਰਹੀ ਆ। ਆਹ ਦੇਖੋ ਤੁਸੀਂ, ਪਾਣੀ ਆ ਰਿਹਾ, ਪਾਣੀ ਨਾਲ ਨਾ ਉਹ ਧੋਇਆ ਜਾ ਰਿਹਾ ਹੈਗਾ ਥੱਲੋਂ। ਸਿਸਟਮ ਬੜਾ ਘੈਂਟ ਆ ਯਾਰ। ਮਾੜਾ ਜਿਹਾ ਨਾ ਮੈਂ ਫੋਨ ਨੂੰ ਟਿਕਾ ਲਵਾਂ ਹੁਣ ਸਾਈਡ 'ਤੇ ਕਿਤੇ। ਛੱਲ ਵੱਜੀ, ਦੁੱਧ ਫੇਰ ਡੁੱਲ ਗਿਆ। ਅੱਛਾ, ਇੱਕ ਚੀਜ਼ ਹੋਰ ਦੇਖੀ ਆ, ਬੋਤਲ ਦਾ ਜਿਹੜਾ ਉੱਪਰਲਾ ਢੱਕਣ ਆ ਉਹ ਵੀ ਸੀਲ ਪੱਕੀ ਆ। ਆਹ ਤੁਸੀਂ ਦੇਖੋ ਪੂਰੀ ਵਧੀਆ ਸੀਲ ਹੈ। ਜਦੋਂ ਇੱਕ ਵਾਰ ਲੱਗ ਗਿਆ ਨਾ ਹੁਣ ਖੁੱਲਣਾ ਨਹੀਂ ਹੈਗਾ। ਇਹਨੂੰ ਨਾ ਇੱਥੋਂ ਪੱਟ ਕੇ ਖੋਲ੍ਹਣਾ ਪਊਗਾ, ਮਤਲਬ ਕਿ ਲੋਕ ਲੱਗ ਜਾਂਦਾ ਕਿ ਡੁੱਲੇ ਨਾ, ਕਿਉਂਕਿ ਇਹਨਾਂ ਨੂੰ ਪਤਾ ਨਾ ਲੋਕ ਗੱਡੀਆਂ ਗੁੱਡੀਆਂ ਲੈ ਕੇ ਆਉਣ ਦੁੱਧ ਲੈ ਕੇ ਜਾਣ ਵਾਸਤੇ। ਐਵੇਂ ਬੋਤਲ ਰੈਡੀ ਹੋ ਗਈ ਜਿਵੇਂ ਆਪਾਂ ਬਾਹਰੋਂ ਸੁਪਰ ਮਾਰਕੀਟ 'ਚ ਦੁੱਧ ਲੈਂਦੇ ਆ। ਐਦਾਂ ਹੁੰਦੇ ਆ ਗੋਰਿਆਂ ਦੇ ਫਾਰਮ ਤੇ ਗੋਰਿਆਂ ਦਾ ਕੰਮ। ਇੱਥੇ ਬਿੰਨ ਦੇਖ ਲਓ ਇਹਨਾਂ ਨੇ ਪਹਿਲੀ ਰੱਖਿਆ ਹੋਇਆ ਸਾਈਡ ਤੇ, ਪਰ ਰੱਖੀ ਹੈ ਲੋਕਾਂ ਨੇ ਕਿਉਂਕਿ ਦੁੱਧ ਨਾ ਓਵਰ ਹੋ ਜਾਂਦਾ, ਡੁੱਲ ਜਾਂਦਾ ਤਾਂ ਕਰਕੇ। ਲਓ ਜੀ, ਦੁੱਧ ਆਪਾਂ ਨੇ ਪਾ ਲਿਆ ਬੋਤਲ ਦੇ ਵਿੱਚ ਤੇ ਘਰੇ ਜਾ ਕੇ ਦੇਖਾਂਗੇ ਕਿਵੇਂ ਦੀ ਇਹਦੀ ਚਾਹ ਬਣਦੀ ਆ, ਕਿਵੇਂ ਦਾ ਟੇਸਟ ਆ। ਪੀ ਕੇ ਵੀ ਦੇਖੂੰਗਾ ਜਿਵੇਂ ਆਪਾਂ ਆਪਣਾ ਦੁੱਧ ਉੱਦਾਂ ਉਬਾਲੀ ਦੇ ਕੇ ਪੀਂਦੇ ਆ ਨਾ। ਦੇਖਾਂਗੇ ਟਰਾਈ ਕਰਕੇ ਯਾਰ ਕੀ ਗੱਲਬਾਤ ਆ। ਤੇ ਤੁਹਾਨੂੰ ਇੱਧਰੋਂ ਥੋੜ੍ਹਾ ਜਿਹਾ ਚੈੱਕ ਕਰਾ ਦਿੰਦਾ। ਇਹ ਇਹਨਾਂ ਦਾ ਫਾਰਮ ਆ ਹੈ ਨਾ, ਓਪਨ ਹੁੰਦਾ। ਐਵੇਂ ਗਾਵਾਂ ਨੂੰ ਛੱਡ ਦਿੰਦੇ ਆ ਇੱਥੇ, ਮਤਲਬ ਚਰਦੀਆਂ ਰਹਿੰਦੀਆਂ ਨੇ। ਫਿਲਹਾਲ ਤਾਂ ਇਹਦੇ 'ਚ ਕੁਛ ਹੈ ਨਹੀਂ, ਆਹ ਖੱਬਲ ਜਾ ਹੈ ਨਾ, ਘਾਹ ਜਾ। ਤੇ ਹੁਣ ਉੱਧਰ ਛੱਡੀਆਂ ਹੋਈਆਂ ਨੇ ਇਹਨਾਂ ਨੇ। ਉੱਧਰ ਆਹ ਸੜਕ ਜਾਂਦੀ ਆ ਅੱਗੇ ਜਾ ਕੇ ਨਾ। ਇੱਧਰ ਹਸਪਤਾਲ ਵੀ ਆਉਂਦਾ ਇੱਕ, ਉਹਦੇ ਨਾਲ ਉੱਥੇ ਫਿਰਦੀਆਂ ਨੇਗੀਆਂ। ਤੁਹਾਨੂੰ ਉੱਧਰ ਜਾ ਕੇ ਦਿਖਾਉਣਾ ਹੁਣ ਮੈਂ। ਤੇ ਇੱਧਰ ਐਵੇਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਪ੍ਰਾਈਵੇਟ ਏਰੀਆ। ਬਾਕੀ ਇਹਨਾਂ ਦਾ ਟਰੈਕਟਰ ਵਗੈਰਾ ਖੜਾ ਮੈਸੀ। ਬਹੁਤ ਹੀ ਇੰਡੀਆ ਨਾਲੋਂ ਫਰਕ ਆ ਵੈਸੇ ਇਹ ਚੀਜ਼ ਦਾ। ਆਪਣੀਆਂ ਡੈਰੀਆਂ ਕੁਛ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਇਹਨਾਂ ਦੀਆਂ ਕੁਛ ਹੋਰ ਤਰ੍ਹਾਂ ਦੀਆਂ ਨੇ। ਜਿਨ੍ਹਾਂ ਦੇ ਤਾਂ ਘਰ ਇੱਥੇ ਨੇੜੇ ਨੇ ਉਹ ਤਾਂ ਇੱਥੋਂ ਹੀ ਲੈ ਲੂ ਜਾਂਦੇ ਆਗੇ, ਤੇ ਮਾਰਕੀਟ 'ਚੋਂ ਨਹੀਂ ਲੈ ਕੇ ਆਉਂਦੇ ਕਿਉਂਕਿ ਫਰੈਸ਼ ਦੁੱਧ ਹੁੰਦਾ ਗਾ। ਤੇ ਪਰ ਹੁੰਦਾ ਥੋੜ੍ਹਾ ਮਹਿੰਗਾ ਗਾ, ਵਧੀਆ ਹੁੰਦਾ। ਇਹ ਤੋਂ ਨਾ ਕਰੀਮ ਵਗੈਰਾ ਬਹੁਤ ਨਿਕਲਦੀ ਹੈ। ਚਲੋ ਹੁਣ ਮੈਂ ਜਾਂਦਾ ਉੱਧਰ, ਤੁਹਾਨੂੰ ਗਾਵਾਂ ਦਿਖਾਉਂਦੇ ਆ ਕਿਵੇਂ ਦੀਆਂ ਨੇਗੀਆਂ ਇੱਥੇ ਇਹਨਾਂ ਦੀਆਂ। ਹੁਣ ਆਪਾਂ ਆ ਗਏ ਸੀ ਫਾਈਨਲੀ ਇੱਥੇ। ਤੁਹਾਨੂੰ ਦਿਖਾਉਣਾ ਇੱਥੋਂ ਦਾ ਕਿਵੇਂ ਦਾ ਫਾਰਮ ਹੈਗਾ, ਕਿਵੇਂ ਇਹਨਾਂ ਨੇ ਡੰਗਰ ਰੱਖੇ ਹੋਏ ਹਨ ਗਾਵਾਂ। ਆਹ ਤੁਸੀਂ ਦੇਖੋ ਇੱਧਰ ਸਾਹਮਣੇ ਤੁਹਾਨੂੰ ਦਿਖ ਰਹੀਆਂ ਹੋਣੀਆਂ ਹੈ ਨਾ। ਐਵੇਂ ਆਹ ਇਹਨਾਂ ਦੇ ਵਿਚਾਲੇ ਜਿਹੜਾ ਬਣਾਇਆ ਹੋਇਆ ਉਹ 'ਚ ਇਹਨਾਂ ਨੂੰ ਖਾਣ ਨੂੰ ਪਾ ਰੱਖਿਆ ਹੈਗਾ, ਮਤਲਬ ਕਿ ਜਿੰਨਾ ਵੀ ਹੁੰਦਾ ਪਰਾਲੀ ਪਰੂਲੀ ਜਿਹੀ ਹੁੰਦੀ ਇਹਨਾਂ ਦੀ। ਤੇ ਉੱਦਾਂ ਇਹਨਾਂ ਨੇ ਸਿਸਟਮ ਬਣਾਇਆ ਹੋਇਆ ਦੇਖ ਲਓ ਹੈ ਨਾ, ਵਿੱਚ ਨਾ ਵੜ ਸਕਣ। ਆਲੇ ਦੁਆਲੇ ਇਹਨਾਂ ਨੇ ਰੇਲਿੰਗ ਵੀ ਲਾਈ ਹੋਈ ਆ ਹੈ ਨਾ, ਪਾਈਪ ਲੱਗੇ ਹੋਏ ਆ। ਤੇ ਆਹ ਇਹਨਾਂ ਦਾ ਮਤਲਬ ਖੁੱਲ੍ਹਾ ਐਵੇਂ ਫਾਰਮ ਹੁੰਦਾ। ਆਹ ਦੇਖ ਲਓ ਇੱਧਰ ਗੋਹਾ ਕਰਿਆ ਪਿਆ ਥਾਂ ਥਾਂ 'ਤੇ ਐਵੇਂ ਹੈ ਨਾ। ਖੁੱਲ੍ਹੀਆਂ ਹੀ ਹੁੰਦੀਆਂ ਨੇ, ਖੁੱਲ੍ਹੇ ਹੀ ਚਰਦੀਆਂ ਨੇ। ਬਹੁਤ ਨੇ, ਕਾਫੀ ਫਿਰਦੀਆਂ ਨੇ ਇੱਧਰ। ਬਾਕੀ ਪਰਾਂ ਫਿਰਦੀਆਂ ਨੇ ਥੋੜ੍ਹੀਆਂ ਬਹੁਤੀਆਂ। ਤਾਂ ਐਵੇਂ ਹੁੰਦਾ ਇੱਥੋਂ ਦਾ ਫਾਰਮ ਦੇਖ ਲਓ। ਜਦੋਂ ਖੁੱਲ੍ਹੀਆਂ ਚਰਦੀਆਂ ਨੇ, ਤੁਰਦੀਆਂ ਫਿਰਦੀਆਂ ਨੇ, ਤਾਂ ਦੁੱਧ ਵੀ ਵਧੀਆ ਦਿੰਦੀਆਂ ਨੇ। ਦੁੱਧ ਬਹੁਤ ਹੁੰਦਾ ਇਹਨਾਂ ਦਾ। ਜਿਹੜਾ ਮੈਂ ਦੁੱਧ ਲੈ ਕੇ ਆਇਆ ਫਰੈਸ਼ ਮਿਲਕ, ਇਹਨਾਂ ਹੀ ਗਾਵਾਂ ਦਾ ਗਾ। ਤੇ ਚੋ ਕੇ ਇਹਨਾਂ ਦਾ ਸਿਸਟਮ ਲਾਇਆ ਹੁੰਦਾ, ਪੈਪ ਪੂਪ ਫਿੱਟ ਕੀਤੇ ਨਾ, ਮਸ਼ੀਨ ਦੇ ਵਿੱਚ ਆਉਂਦਾ ਗਾ ਤੇ ਲੋਕ ਭਰ ਕੇ ਲੈ ਜਾਂਦੇ ਹੈਗੇ। ਆ ਬੈਠਣ ਲੱਗੀ ਹੈਗੀ, ਬੈਠ ਗਈ ਇੱਧਰ, ਰੈਸਟ ਕਰ ਰਹੀਆਂ ਨੇ ਗਾਵਾਂ। ਤੇ ਤੁਰ ਫਿਰ ਕੇ ਇੱਦਾਂ ਜਦੋਂ ਜੀਅ ਕਰਦਾ ਉੱਥੇ ਬੈਠ ਜਾਂਦੀਆਂ ਨੇਗੀਆਂ, ਜਦੋਂ ਜੀਅ ਕਰਦਾ ਖਾ ਲੈਂਦੀਆਂ ਨੇ। ਤੇ ਐਵੇਂ ਖੁੱਲ੍ਹੀਆਂ ਫਿਰਦੀਆਂ ਨੇ ਦੇਖ ਲਓ ਤੁਸੀਂ, ਕੋਈ ਟੈਨਸ਼ਨ ਨਹੀਂ, ਕੁਛ ਨਹੀਂ ਹੈਗਾ ਦੇਖ ਲਓ। ਤੇ ਇਹਨਾਂ ਦੀਆਂ ਨਸਲਾਂ ਵੀ ਪੂਰੀਆਂ ਵਧੀਆ ਹੁੰਦੀਆਂ ਨੇ ਯਾਰ ਹੈ ਨਾ। ਕੰਨਾਂ ਦੇ ਵਿੱਚ ਉਵੇਂ ਇਹਨਾਂ ਨੇ ਟੈਗ ਲਾਏ ਹੋਏ ਨੇ ਜਿਵੇਂ ਆਪਣੇ ਹੁੰਦੇ ਨੇ ਪੰਜਾਬ 'ਚ ਹੈ ਨਾ, ਇੰਡੀਆ 'ਚ ਲਾਉਂਦੇ ਨੇਗੇ ਆ ਕੇ। ਤੇ ਐਵੇਂ ਹੈਗਾ, ਦਵਾਈਆਂ ਦਵਾਈਆਂ ਟੀਕੇ ਟੂਕੇ ਸਾਰਾ ਕੁਛ ਰਿਕਾਰਡ ਹੁੰਦਾ ਇਹਨਾਂ ਦਾ। ਜਿਹੜਾ ਇਹਨਾਂ ਦਾ ਦੁੱਧ ਹੁੰਦਾ ਵਧੀਆ ਹੁੰਦਾ ਗਾ। ਹੁਣ ਆਪਾਂ ਲੈ ਕੇ ਜਾ ਸਕਦੇ ਹਾਂ ਫਰੈਸ਼। ਜਿਵੇਂ ਚੱਲ ਇੰਡੀਆ 'ਚ ਤਾਂ ਆਪਣਾ ਹੈ ਨਾ ਕਿ ਆਪਾਂ ਚੋਂਦੇ ਆਂਗੇ ਘਰੇ ਜਾਂ ਕਿਸੇ ਦੇ ਲਵਾ ਲੈਂਦੇ ਜਿਨ੍ਹਾਂ ਕੋਲ ਡੰਗਰ ਨਹੀਂ ਰੱਖੇ ਹੋਏ ਹੁੰਦੇ। ਤੇ ਬਾਹਰਲੇ ਕੰਟਰੀਆਂ 'ਚ ਇਹ ਚੀਜ਼ ਮੈਨੂੰ ਪਹਿਲਾਂ ਹੁੰਦਾ ਸੀ, ਮੈਂ ਕਿਹਾ ਇੱਥੇ ਤਾਂ ਨਹੀਂ ਮਿਲਦਾ ਹੋਣਾ ਸ਼ਾਇਦ ਸਾਰਾ ਦੁੱਧ ਸੁਪਰ ਮਾਰਕੀਟ 'ਚੋਂ ਹੀ ਮਿਲਦਾ ਬੋਤਲਾਂ 'ਚੋਂ। ਪਰ ਬਾਅਦ 'ਚ ਪਤਾ ਲੱਗਿਆ ਕਿ ਇੱਥੋਂ ਆਪਾਂ ਫਰੈਸ਼ ਵੀ ਲੈ ਕੇ ਜਾ ਸਕਦੇ ਆਂਗੇ ਬੋਤਲਾਂ 'ਚ ਭਰ ਕੇ। ਵਧੀਆ ਚੀਜ਼ ਆ ਗਈ ਵੈਸੇ ਵੀ। ਹੁਣ ਗੱਡੀ ਚੱਕਦੇ ਆਪਾਂ ਅੱਗੇ ਜਾਂਦੇ ਹਾਂ, ਅੱਗੇ ਦੇਖਦੇ ਹਾਂ ਕੀ ਮਾਹੌਲ ਆ। ਮੈਂ ਥੋੜ੍ਹਾ ਕੁ ਅੱਗੇ ਆਇਆ ਸੀ, ਤੁਹਾਨੂੰ ਉੱਥੋਂ ਦਿਖਾਉਣਾ ਉੱਥੋਂ ਦਾ ਵਿਊ ਕਿਵੇਂ ਹੈਗਾ। ਉੱਥੋਂ ਸੜਕ ਆਉਂਦੀ ਆ, ਉੱਧਰ ਆਪਾਂ ਲੈਫਟ ਮੁੜ ਜਾਵਾਂਗੇ ਤਾਂ ਫਾਰਮ ਆ ਜਾਂਦਾ ਗਾ ਜਿੱਥੋਂ ਆਪਾਂ ਦੁੱਧ ਲੈ ਸਕਦੇ ਹਾਂ ਨਾ। ਮਸ਼ੀਨ ਲੱਗੀ ਹੋਈ ਆ। ਇੱਧਰ ਹੈਗਾ ਹੋਸਪਿਟਲ, ਨਾਲ ਹੀ ਇੱਧਰ ਇਹਨਾਂ ਦਾ ਫਾਰਮ ਆ। ਬਾਕੀ ਆਹ ਤੁਸੀਂ ਦੇਖ ਲਓ ਇੱਥੇ ਗਾਵਾਂ। ਅੱਛਾ, ਇੱਕ ਗੱਲ ਹੋਰ ਆ, ਇੱਧਰ ਇਹਨਾਂ ਨੇ ਖੁਰਲੀ ਵੀ ਬਣਾਈ ਹੋਈ ਆ ਜਿਹੜੀ ਆਹ ਦੇਖ ਰਹੇ ਹੋ ਤੁਸੀਂ ਹੈ ਨਾ।
ਤੇ ਇਹ ਖੁਰਲੀ ਆ, ਖੁਰਲੀ ਦੇ ਵਿੱਚ ਵੀ ਇਹਨਾਂ ਨੂੰ ਪਾ ਕੇ ਜਾਂਦੇ ਨੇ ਫੀਡ ਫੂਡ ਜੋ ਵੀ ਕੁਝ ਹੁੰਦਾ ਹੈ ਨਾ। ਐਵੇਂ ਦਰਖਤ ਦੇ ਥੱਲੇ ਵੀ ਛਾਂ ਦੇ ਵਿੱਚ ਬੈਠ ਜਾਂਦੀਆਂ ਨੇ, ਇਹ ਵੀ ਚੀਜ਼ ਵਧੀਆ ਯਾਰ। ਤੁਸੀਂ ਇਹ ਦੇਖੋ ਜਿੰਨਾ ਇਹ ਮਤਲਬ ਕਿ ਇਹਨਾਂ ਦਾ ਫਾਰਮ ਹੈਗਾ ਹੈ ਨਾ, ਉਹਦੇ ਵਿੱਚ ਦਰਖਤ ਵੀ ਨੇ, ਦਰਖਤ ਦੇ ਥੱਲੇ ਵੀ ਛਾਂ 'ਚ ਆਰਾਮ ਕਰ ਲੈਂਦੀਆਂ ਨੇ ਜਦੋਂ ਮਤਲਬ ਕਿ ਥੱਕ ਤੁੱਕ ਜਾਂਦੀਆਂ ਨੇ। ਐਵੇਂ ਬਹੁਤ ਵਧੀਆ ਚੀਜ਼ ਆ। ਆਪਣੇ ਤਾਂ ਆਪਾਂ ਦਰਖਤ ਵੱਢ ਦਿੰਦੇ ਨਾ, ਤਾਂ ਇਹਨਾਂ ਦੇ ਦੇਖ ਲਓ ਤੁਸੀਂ ਫਾਰਮਾਂ ਦੇ ਵਿੱਚ ਵੀ ਦਰਖਤ ਹੈਗੇ ਨੇ ਜਿੱਥੇ ਚਰਦੀਆਂ ਨੇ ਐਵੇਂ ਖੇਤਾਂ ਦੇ ਵਿੱਚ। ਤੇ ਬਾਕੀ ਇਹ ਖਾਂਦੀਆਂ ਆਹੀ ਨੇ, ਜਿਵੇਂ ਆ ਪਰਾਲੀ ਜੀ ਇਹ ਵੀ ਖਾ ਖੂ ਜਾਂਦੀਆਂ ਨੇ ਹੈ ਨਾ, ਐਵੇਂ ਸੁੱਕੀ ਇਹ। ਤੇ ਬਾਕੀ ਜਿਵੇਂ ਹੁਣ ਇਹਨਾਂ ਨੇ ਕਣਕ ਕੁਣਕ ਵੱਢ ਰੱਖੀ ਹੈਗੀ, ਤਾਂ ਉਦੋਂ ਬਾਅਦ ਜਿਹੜੀ ਪਰਾਲੀ ਉਹਦੇ ਰੋਲ ਬਣਾ ਦੇਣਗੇ। ਰੋਲ ਵਗੈਰਾ ਬਣੂ ਕੇ ਫਿਰ ਜਿਹੜਾ ਉਹਨਾਂ ਦਾ ਹੁੰਦਾ ਗਾ ਫੀਡ, ਉਹ ਇਹਨਾਂ ਨੂੰ ਪਾਉਂਦੇ ਨੇ ਡੰਗਰਾਂ ਨੂੰ ਐਵੇਂ। ਬਾਕੀ ਹੋਰ ਹੈ ਨਾ, ਲੱਕੜ ਦੀ ਉਹ ਫੈਂਸ ਲਾ ਦਿੰਦੇ ਆ, ਦੇਖ ਲਓ ਹੈ ਨਾ, ਲੱਕੜ ਵਧੀਆ ਮਜ਼ਬੂਤ ਹੁੰਦੀ ਆ ਪੂਰੀ, ਇਹ ਇਹਨਾਂ ਦੀ ਖ਼ਰਾਬ ਵੀ ਨਹੀਂ ਹੁੰਦੀ ਹੈਗੀ। ਆਪਾਂ ਤਾਂ ਆਪਣਾ ਕੰਧ ਕੁੰਧ ਕੱਢ ਦਿੰਦੇ ਹਾਂ, ਇਹ ਲੱਕੜ ਦਾ ਹੀ ਲਾਇਆ ਹੋਇਆ ਹੁੰਦਾ ਇਹਨਾਂ ਨੇ। ਤੇ ਬਹੁਤ ਮਹਿੰਗਾ ਸਿਸਟਮ ਹੁੰਦਾ ਗਾ। ਜਦੋਂ ਗੱਡੀ ਲੰਘਦੀ ਆ ਤਾਂ ਇੱਕ ਗੱਡੀ ਖੜਾਉਣੀ ਪੈਂਦੀ ਹੈ ਇੱਥੇ ਸਾਈਡ 'ਤੇ, ਤਾਂ ਦੂਜੀ ਗੱਡੀ ਕ੍ਰੋਸ ਹੁੰਦੀ ਹੈਗੀ। ਹੁਣ ਮੈਂ ਥੋੜ੍ਹਾ ਜਿਹਾ ਗਾਹਾਂ ਜਾਂਦਾ ਅੱਗੇ, ਪਿੰਡ 'ਚ ਦੇਖਦੇ ਆਂਗੇ ਜਾ ਕੇ। ਤੇ ਹੁਣ ਆਇਆ ਸੀ ਬਈ ਮੈਂ ਖੇਤ 'ਚ, ਤੁਸੀਂ ਇੱਧਰ ਦੇਖ ਸਕਦੇ ਹੋ ਇਹਨਾਂ ਨੇ ਕਣਕ ਵੱਢ ਲਈ। ਆਪਣੀ ਕਣਕ ਵੱਢਣ ਤੋਂ ਬਾਅਦ ਹੈ ਨਾ ਨਾੜ ਪਿਆ ਗਾ ਸਾਰਾ, ਤੇ ਇਹਨਾਂ ਨੇ ਕੀ ਕਰਨਾ, ਜਿਵੇਂ ਆਪਾਂ ਤਾਂ ਆਪਣੀ ਤੂੜੀ ਕਰ ਲੈਂਦੇ ਹਾਂ, ਤੇ ਜਿੰਨਾ ਵੀ ਤੁਸੀਂ ਆ ਦੇਖ ਰਹੇ ਹੋ ਨਾ ਪਰਾਲੀ, ਤੇ ਇਹਨਾਂ ਨੇ ਆਪਣੇ ਨਾ ਗੋਲ ਗੱਠਾਂ ਜਿਵੇਂ ਆਪਣੇ ਬਣਦੀਆਂ ਨੇ ਉਵੇਂ ਮਸ਼ੀਨ ਨਾਲ ਉਹ ਬਣਾ ਲੈਣੀਆਂ ਨੇ। ਬਣਾ ਕੇ ਫਿਰ ਉਹ ਜਿਵੇਂ ਡੰਗਰਾਂ ਨੂੰ ਹੈ ਨਾ ਚਾਰੇ ਦੇ ਤੌਰ 'ਤੇ ਵਰਤਦੇ ਆ, ਉਹ ਥੋੜ੍ਹਾ ਬਹੁਤਾ ਫੀਡ ਫੂਡ ਬਣ ਜਾਂਦਾ ਗਾ। ਤੇ ਬਾਕੀ ਇੱਧਰ ਤੁਹਾਨੂੰ ਟਰਾਲੀ ਦਿਖਾ ਦੇਣਾ ਗੋਰਿਆਂ ਦੀ, ਉਹ ਤੁਸੀਂ ਦੇਖ ਸਕਦੇ ਉੱਧਰ ਟਰਾਲੀ ਖੜੀ ਹੈਗੀ। ਟਰਾਲੀ ਦੇਖ ਲਓ ਇਹਨਾਂ ਦੀ ਕਿਵੇਂ ਦੀ ਹੁੰਦੀ ਹੈਗੀ। ਤੇ ਇਹਨਾਂ ਦੀਆਂ ਨਾ ਟਰਾਲੀਆਂ ਕਾਫੀ ਵੱਡੀਆਂ ਹੁੰਦੀਆਂ ਨੇਗੀਆਂ, ਤੇ ਉੱਪਰ ਉੱਚੀਆਂ ਵੀ ਬਹੁਤ ਹੁੰਦੀਆਂ ਨੇ, ਸਮਾਨ ਬਹੁਤ ਪੈ ਜਾਂਦਾ ਉਹ 'ਚ। ਜਦੋਂ ਢੋਆ ਢਵਾਈ ਕਰਦੇ ਹੈਗੇ, ਜੋ ਵੀ ਮਤਲਬ ਇਹਨਾਂ ਦੀ ਫਸਲ ਵੱਢੀ ਹੁੰਦੀ ਹੈ, ਜਿਵੇਂ ਕਣਕ ਹੋ ਗਈ, ਤਾਂ ਐਵੇਂ ਉੱਪਰ ਬਾਕੀ ਨੇ ਬੰਦ ਵੀ ਕਰ ਲੈਂਦੇ ਆ, ਕਵਰ ਵੀ ਕਰ ਲੈਂਦੇ। ਜਿਹੜਾ ਤੁਹਾਨੂੰ ਦਿਖ ਰਿਹਾ ਨਾ, ਜਿਵੇਂ ਆਪਾਂ ਪੱਲੀਆਂ ਪੁੱਲੀਆਂ ਲਾ ਲੈਂਦੇ ਹਾਂ, ਤਾਂ ਇਹ ਐਵੇਂ ਕਵਰ ਕਰ ਲੈਂਦੇ ਉੱਪਰੋਂ, ਤੇ ਬਾਹਰ ਕੁਛ ਉੱਡੇ ਨਾ ਹੈ ਨਾ। ਤੇ ਇਹ ਟਰਾਲੀ ਭਰ ਲੈ, ਜਿਵੇਂ ਆਪਾਂ ਆਪਣੇ ਵਾਹਣ 'ਚ ਟਰਾਲੀ ਖੜਾ ਦਿੰਦੇ ਹਾਂ, ਉਵੇਂ ਹੀ ਹੈ ਇਹਨਾਂ ਦਾ ਵੀ ਕੰਮ। ਭਰ ਜਾਂਦੀ ਹੈ ਹੈ ਨਾ ਕਣਕ ਨਾਲ, ਉਦੋਂ ਬਾਅਦ ਲੈ ਜਾਂਦੇ ਨੇ ਟਰੈਕਟਰ ਮਗਰ ਪਾ ਕੇ। ਬਾਕੀ ਤੁਹਾਨੂੰ ਇੱਧਰੋਂ ਦਿਖਾ ਦੇਣਾ ਕੰਬਾਈਨ ਖੜੀ ਹੈ ਇਹਨਾਂ ਦੀ ਖੇਤ, ਉਹ ਤੁਸੀਂ ਦੇਖ ਰਹੇ ਹੋ ਕੰਬਾਈਨ ਹੈ ਨਾ। ਤੇ ਐਵੇਂ ਹੈ ਇਹਨਾਂ ਦਾ ਸਿਸਟਮ, ਜਿਵੇਂ ਆਪਣੇ ਵਾਂਗੂ ਹੀ ਆ। ਹੁਣ ਖੜਾ ਰਖੀ ਹੈ ਮੇਰੇ ਖਿਆਲ ਸ਼ਾਇਦ ਰੋਟੀ ਖਾ ਰਹੇ ਆ, ਪਰਾਲੀ ਸਾਈਡ ਗਏ ਹੋਏ ਆਂਗੇ ਇਹ। ਤੇ ਐਵੇਂ ਹੈ ਇਹਨਾਂ ਦਾ, ਦੇਖ ਲਓ ਤੁਸੀਂ। ਤੇ ਇਹਨਾਂ ਨੇ ਕਣਕ ਵੱਢਤੀ ਆ, ਸਾਰਾ ਕੰਮ ਨਿਬੜ ਗਿਆ ਇਹਨਾਂ ਦਾ। ਇੱਕ ਅੱਧੇ ਦਿਨ ਤੱਕ ਇਹਨਾਂ ਨੇ ਬਸ ਇਹਦੀਆਂ ਗੱਠਾਂ ਗੁੱਠਾਂ ਬਣਾ ਦੇਣੀਆਂ ਨੇਗੀਆਂ, ਤੇ ਫਿਰ ਉਹ ਅੱਗੇ ਫਾਰਮਾਂ 'ਚ ਜਾਣਾ, ਅੱਗੇ ਵੇਚ ਦੇਣੇ ਇਹਨਾਂ ਨੇ। ਸਪਲਾਈ ਹੁੰਦਾ ਵੈਸੇ ਤਾਂ ਇਹਨਾਂ ਦੇ ਆਪਣੀ ਫਾਰਮ ਜਿਹੜੇ ਹੁੰਦੇ ਆ, ਆਪਣੀ ਕੰਮ ਕੁੰਮ ਆ ਜਾਂਦਾ। ਜਿਹੜਾ ਐਕਸਟਰਾ ਹੁੰਦਾ ਉਹ ਟਰੈਕਟਰ ਨੇ ਪਿੱਛੇ ਟਰਾਲੀਆਂ 'ਚ ਪਾਈ ਜਾਂਦੇ ਹੁੰਦੇ ਨੇ, ਕਾਲੇ ਰੰਗ ਦੇ ਲਿਫਾਫੇ 'ਚ ਕਵਰ ਕਰਿਆ ਹੋਇਆ ਹੁੰਦਾ ਗਾ। ਤੇ ਐਵੇਂ ਇਹਨਾਂ ਦਾ ਸਿਸਟਮ ਦੇਖ ਲਓ। ਪਿੰਡ ਦੇ ਵਿੱਚ ਘੁੰਮ ਰਹੇ ਸੀ, ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ ਗੋ ਸਕਾਈ ਡਾਈਵ, ਇੱਥੇ ਸਕਾਈ ਡਾਈਵਿੰਗ ਹੁੰਦੀ ਆ, ਸਕਾਈ ਡਾਈਵਿੰਗ ਸਿਖਾਉਂਦੇ ਆ ਇਹ। ਉੱਧਰ ਇਹਨਾਂ ਨੇ ਬਣਾਇਆ ਹੋਇਆ ਵੱਡਾ ਸਾਰਾ ਸ਼ੈੱਡ ਪਾ ਕੇ ਆਪਣਾ। ਇੱਕ ਚੀਜ਼ ਹੋਰ ਆ, ਜਿਹੜੇ ਫਾਰਮ ਨੇ ਨਾ, ਤੇ ਇਹਨਾਂ ਦੀਆਂ ਜਿਹੜੀਆਂ ਲਿੰਕ ਰੋਡ ਜਾਂਦੇ ਨੇਗੇ, ਜਿਵੇਂ ਆਹ ਸੜਕਾਂ ਹੋ ਗਈਆਂ ਹੈ ਨਾ, ਸੜਕਾਂ ਦੇ ਆਲੇ ਦੁਆਲੇ ਤੁਰਨ ਵਾਸਤੇ ਰਸਤਾ ਨਹੀਂ ਹੁੰਦਾ, ਬਸ ਇੱਕ ਆਹ ਬੱਟ ਜੀ ਬਣਾਈ ਹੋਈ ਹੁੰਦੀ ਆ, ਇਹੀ ਫੁੱਟਪਾਥ ਆ ਜਿਹਦੇ ਤੁਰਦੇ ਆਂਗੇ ਲੋਕ। ਤੇ ਐਵੇਂ ਹੁੰਦਾ ਇੱਥੇ। ਸੜਕ ਤਾਂ ਆਪਣੇ ਇੰਡੀਆ ਵਾਂਗੂ ਹੀ ਆ, ਉਨੀ ਚੌੜੀ ਹੈਗੀ ਜਿਵੇਂ ਆਪਣੇ ਪਿੰਡਾਂ 'ਚੋਂ ਨਿਕਲਦੇ ਆ ਨਾ ਲਿੰਕ ਰੋਡ, ਪਰ ਤੁਰਨ ਵਾਸਤੇ ਇੱਥੇ ਆਹੀ ਆ ਬੱਟ ਜੀ। ਉੱਦਾਂ ਰਸਤਾ ਨਹੀਂ ਹੈਗਾ। ਵੈਸੇ ਗੱਡੀਆਂ ਬਹੁਤ ਤੇਜ਼ ਆਉਂਦੀਆਂ ਹੁੰਦੀਆਂ ਨੇ ਸਾਹਮਣੋਂ। ਕੰਮ ਦਾ ਟਾਈਮ ਆ ਨਾ, ਸੀਜ਼ਨ ਦਾ, ਤਾਂ ਉਹਦੇ ਕਰਕੇ ਟਰੈਕਟਰ ਟਰਾਲੀਆਂ ਸੜਕਾਂ 'ਤੇ ਆਮ ਹੀ ਦਿਖ ਜਾਂਦੇ ਨੇ ਅੱਜ ਕੱਲ੍ਹ। ਤੇ ਬਾਕੀ ਆਹ ਦੇਖ ਲਓ ਤੁਸੀਂ, ਜੌਨ ਡੀਅਰ ਦੇ ਪਿੱਛੇ ਟਰਾਲੀ ਪਾਈ ਹੋਈ ਹੈਗੀ, ਤੇ ਇਹਦੇ 'ਚ ਨਾ ਇਹ ਰੋਲ ਰੱਖ ਕੇ ਲੈ ਕੇ ਜਾਂਦੇ ਆ ਪਰਾਲੀ ਦੇ, ਜਿਹੜੇ ਕਣਕ ਵੱਢਣ ਤੋਂ ਬਾਅਦ ਬਣਾਉਂਦੇ ਆ ਉਹ। ਤੇ ਬਾਕੀ ਸਾਹਮਣੇ ਹੁਣ ਟਰੈਕਟਰ ਆ ਰਿਹਾ ਨੇ, ਇੱਕ ਸਾਈਡ 'ਤੇ ਲਾ ਲਿਆ ਆਪਦਾ ਟਰੈਕਟਰ, ਕਿਉਂਕਿ ਰਸਤਾ ਨਹੀਂ ਨਾ ਹੁੰਦਾ ਇੰਨਾ। ਤੇ ਮੈਸੀ ਆ ਰਿਹਾ, ਦੇਖੋ ਕਟਰਵਾਲ ਰੱਖੀ ਹੈ ਨਾ ਪਿੱਛੇ, ਕੰਬਾਈਨ ਉਹਦੇ ਪਿੱਛੇ ਆ ਰਹੀ ਹੈ। ਇਹ ਵੀ ਹੁੰਦਾ ਗਾ ਕਿ ਕਟਰਵਾਲ ਪਾਇਆ ਨਹੀਂ ਹੁੰਦਾ ਕੰਬਾਈਨ ਦੇ, ਕਿਉਂਕਿ ਸੇਫਟੀ ਦਾ ਇੱਥੇ ਧਿਆਨ ਰੱਖਣਾ ਪੈਂਦਾ ਨਾ, ਜਿਵੇਂ ਗੌਰਮੈਂਟ ਦੇ ਰੂਲ ਨੇ, ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਚੱਲਣਾ ਪੈਂਦਾ ਗਾ। ਤੇ ਬਾਕੀ ਇਹਨਾਂ ਕੋਲੇ ਮਸ਼ੀਨਾਂ ਕੰਬਾਈਨਾਂ ਵੱਡੀਆਂ ਹੁੰਦੀਆਂ ਨੇ। ਆਹ ਦੇਖ ਲਓ ਤੁਸੀਂ, ਨਿਊਜ਼ੀਲੈਂਡ ਦੀ ਹੈਗੀ TX 62, ਤੇ ਐਵੇਂ ਦੀਆਂ ਇਹਨਾਂ ਦੀਆਂ ਮਸ਼ੀਨਾਂ ਹੁੰਦੀਆਂ ਨੇ। ਹੁਣ ਇੱਕ ਫਾਰਮ 'ਚੋਂ ਕਣਕ ਵੱਢ ਕੇ ਆਈ ਹੋਣੀ, ਹੁਣ ਅਗਲੇ ਫਾਰਮ 'ਚ ਜਾ ਰਹੀ ਹੈ। ਜਾਣਾ 'ਚ ਥੋੜ੍ਹੀ ਦੂਰ ਆ, ਪਰ ਫਿਰ ਵੀ ਕਟਰਵਾਲ ਮਤਲਬ ਕਿ ਰੱਖ ਕੇ ਅਲੱਗ ਲੈ ਕੇ ਜਾਣਾ ਪੈਂਦਾ ਟਰੈਕਟਰ ਦੇ ਪਿੱਛੇ ਪਾ ਕੇ। ਤੇ ਖੇਤੀ ਉੱਦਾਂ ਲਗਭਗ ਪੰਜਾਬ ਵਾਂਗੂ ਹੀ ਆ, ਬਸ ਇਹ ਆ ਕਿ ਇਹਨਾਂ ਕੋਲੇ ਫਾਰਮ ਥੋੜ੍ਹੇ ਵੱਡੇ ਨੇ, ਥੋੜ੍ਹੀਆਂ ਬਹੁਤੀਆਂ ਮਸ਼ੀਨਾਂ ਮਾੜੀਆਂ ਮੋਟੀਆਂ ਦਾ ਫਰਕ ਹੈਗਾ। ਇਹ ਫਾਰਮ ਦੀ ਐਵੇਂ ਐਂਟਰੈਂਸ ਹੁੰਦੀ ਆ, ਅੱਗੇ ਇਹਨਾਂ ਦਾ ਇੱਦਾਂ ਹੀ ਲੱਕੜ ਦਾ ਹੀ ਲਾਇਆ ਹੋਇਆ ਹੁੰਦਾ ਮੇਨ ਗੇਟ। ਭੇਡਾਂ ਦਾ ਫਾਰਮ ਹੈਗਾ, ਭੇਡਾਂ ਵੀ ਖੁੱਲੀਆਂ ਛੱਡੀਆਂ ਹੋਈਆਂ ਹੁੰਦੀਆਂ ਨੇ ਇਹਨਾਂ ਦੀਆਂ, ਕਾਫੀ ਵੱਡੇ ਫਾਰਮ ਹੁੰਦੇ ਆ ਵਿੱਚ ਗਾਵਾਂ ਦੇ, ਵਿੱਚ ਭੇਡਾਂ ਦੇ। ਬੋਤਲ ਦਾ ਢੱਕਣ ਪੂਰਾ ਘੈਂਟ ਆ, ਦੁੱਧ ਦਾ ਇੱਕ ਤੁਪਕਾ ਵੀ ਨਹੀਂ ਡੁੱਲਿਆ ਹੈਗਾ। ਫਾਈਨਲੀ ਮੈਂ ਆ ਗਿਆ ਸੀ ਘਰ ਦੁੱਧ ਲੈ ਕੇ, ਤੇ ਦੁੱਧ ਨੂੰ ਹੁਣ ਆਪਾਂ ਲੱਗੇ ਲਾਉਣ ਫਰਿੱਜ 'ਚ, ਕਿਉਂਕਿ ਨਹੀਂ ਤਾਂ ਖ਼ਰਾਬ ਹੋ ਜਾਣਾਗਾ। ਤੇ ਕਾਫੀ ਟਾਈਮ ਹੋ ਗਿਆ। ਬਾਕੀ ਹੁਣ ਬਲੌਗ ਲੱਗਿਆ ਐਂਡ ਕਰਨ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਇੱਕ ਲਾਈਕ ਕਰ ਦਿਓ। ਬਾਕੀ ਜੇ ਤੁਹਾਨੂੰ ਲੋਕੇਸ਼ਨ ਚਾਹੀਦੀ ਆ ਤਾਂ ਥੱਲੇ ਕਮੈਂਟ ਕਰ ਦਿਓ, ਤੇ ਕਮੈਂਟ ਵਿੱਚ ਲਿਖ ਦਿਓ ਲੋਕੇਸ਼ਨ, ਤੇ ਪੋਸਟ ਕੋਡ ਤੁਹਾਨੂੰ ਮਿਲ ਜੂਗਾ। ਜਿਹੜੇ UK ਰਹਿੰਦੇ ਮੈਂ ਉਹਨਾਂ ਦੀ ਗੱਲ ਕਰਦਾ। ਕਿ ਜੇ ਤੁਹਾਨੂੰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ ਵੀਡੀਓ ਦੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਇੱਦਾਂ ਦੇ ਹੋਰ ਬਲੌਗ ਆਉਂਦੇ ਰਹਿਣਗੇ ਖੇਤੀ ਨਾਲ ਰਿਲੇਟਡ, ਕੰਟਰੀ ਸਾਈਡ 'ਤੇ। ਜੇ ਤੁਸੀਂ ਹੋਰ ਬਲੌਗ ਇੱਦਾਂ ਦੇ ਦੇਖਣੇ ਚਾਹੁੰਦੇ ਹੋ ਤਾਂ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਉਦੋਂ ਤੱਕ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।